सब तो पहला थोड़ा सारे सत श्रीकाल जी सारे भरा साबी स्मृति इंडस्ट्री इतने पहुंची है भाई गालब भाई सारे मेरे भरा जिन्ने भी चेतन भाई जिन्ने आर्टिस्ट ने जिन्ने गीतकार ने सारे ने बाकी भी आने का वे ने बट असी सू जल्दी तो जल्दी थोड़ा दस दिए सो साड़ी परसों किसान भवन च पंजाब दी 31 जथेबंदियां किसान यूनियन ने जिहड़ियां उन्हां नाल साड़ी मीटिंग हुई सी जी वो सारिया अलग अलग आपके मुद्दों से लड़दियां सी बट इस मुद्दे से ऑर्डिनेंस के खिलाफ वो एक हो गई 31 सो जिदा थोड़ा पता ही है कि साढ़े इंडस्ट्री के सारे भरा इन बिलों के खिलाफ आपके पद्धर से लड़ाई लड़ रहे बहुत चलते भाई उन्हें सोशल मीडिया के थ्रू कि भाई उन्हें धरने के थ्रू असं भी साढ़े भरा भी साढ़े धरने से जाने तैयार ने बट वो प्रॉब्लम एक आँगी सी कि हर एक बंदे का राह आपका अलग अलग से कोई कितने धरना लाता से कोई कितने धरना लाता से तो साड़ी वो जी मीटिंग हुई वो उन्होंने सानू कि असी उन्होंने ये कहा कि तुम सू राह दिखाओ जी क्योंकि थोड़ी ये जरा थोड़ा संघर्ष है बहुत लंबा है बहुत चिर तो खेती की लड़ाई लड़ते आ रहे हो हूँ जोड़े ये ऑर्डिनेंस बिल ने यह मैं लगता पंजाब लिए टोटल ही मारू ने इन्हों का विरोध कर तो बिना साढ़े होर कोई हल है नहीं सो असी जथेबंदियों ये गल कही है कि साड़ी इंडस्ट्री का साड़ी पंजाबी सारी समूह इंडस्ट्री का उन्होंने टोटल तौर पर समर्थन है फिर उस बाद उन्होंने कहा कि 14 मैंबरी एक कमेटी बनाने जिद तो 7 जथेबंदियों के मैंबर हो गए 7 आर्टिस्ट हो गए असं उन्होंने ये कहा भी साढ़े मैंबर तुम ना रखो तुम साढ़े मैंबर 5 ही रखो सो साडे सारे भरावान वालों 7 अवेलेबल हो गए साढ़े कोई पक्के मैंबर नहीं उन्होंने पक्के हो गए साढ़े जिहड़े भी आर्टिस्ट इतने अवेलेबल हो गए जदों भी वो इतने मीटिंग बुलाएंगे किसान जथेबंदियों साढ़े वालों कोई भी 5 आर्टिस्ट उन्होंने बहन गए जो उन्हों का हुक्म होगा असं उन्होंने फुल चढ़ावे जिथे उन्होंने क्या धरना लाने असं उसे धरना लावे अज तो बाद कोई भी आर्टिस्ट अपने तौर पर पंजाबी इंडस्ट्री का जो साढ़े ना संबंधित है अपने तौर पर कोई भी धरना नहीं लाऊगा जिथे जथेबंदियां कहने धरना असं उत्थे लावे उन्होंने अनुसार प्रोग्राम असी करा एक हंबल रिक्वेस्ट सारे मीडिया में अभी करना चाहते क्योंकि जिन्ना भी तुम देखो नैशनल मीडिया तो लुकया हुआ राइट वो तो ध्यान ही रहा सब तो माड़ी गल पर तुम साथ दे रहे हो वो किसान भरावान के नाल मजदूर भरावान खड़े हैं बेनती यही है भी जो भी तुम बिना मजदूर इस मुद्दे तो बिना होर प्लीज़ कोई क्वेश्चन ना करो क्योंकि कुछ इदा के सिस्टम हो रहे हैं भी कुछ बंदे जो पलंटड ने वो बच के तुम जा समझ को होवोगे कोई कोई किड़े मुद्दे पर क्वेश्चन कर रहा किड़े कर रहा जिद कोई बंदा इधरों आंसर करता ये लहर में होर पास ना सानू किसी एन जी ओ की लड़ आ असी कोई एन जी ओ नहीं बनावे जे कोई बंदा एन जी ओ बना तो वो आपका जिम्मेवार आप होगा असी क्लीयर आन जी ओ नहीं होगी क्योंकि तो दूजी गल ये है जी जिमें सुप्पी बाई ने कहा भी कोई धरना नहीं लावे जिहड़ा बंदा तुम्हें फोन कितने बुला रहा है भी उठे मेरे नाल चलो इंडस्ट्री का असी प्रोपर बाईकाट करा जी असी नहीं जावे सो साडी इंडस्ट्री प्रोपर तौर पर किसान यूनियन का साथ दूंगी एक सवाल है कदों तक तुसी इस संघर्ष में डटे रहोगे क्योंकि हुण अनलॉक 5 होने वाला 15 अक्टूबर को जड़ा है खुलने हैं सिनेमा घर खुलने हर चीज खुलने वाली है कि ऐसा होगा क्योंकि तुसी सारे आर्टिस्ट तो तुसी अपना काम भी मैडम जी कोई कोरोना की किसी को कोई परवाह नहीं है कोरोना की परवाह भी पंजाब हरियाणे नु ये अपना सारे सिंगर आर्टिस्ट मैं कल बंदे नु कोई किसी नु 2 मिलियन किसी नु 4 मिलियन किसी नु 10 मिलियन सारे नु अपने गल्लां पहुंच गईयां कनेडा अमेरिका तो सारे आपां नु सपोर्ट कर रहे अपना नैशनल मीडिया क्यों नहीं सपोर्ट कर रहा सो आपां हर बंदा मैं भी कहना मैं कलाकार उत्थे जाके बह ही जाण शंभू बॉर्डर ते जिथे भी आपां सारे ने एका करके उत्थे जथेबंदियां कहणगीयां कदे हर कलाकार एक नहीं तां दूजे दिन उत्थे आपदे 4 घंटे जिवें ਉਵੇਂ ਹਰ ਕਲਾਕਾਰ ਉਹ ਚੀਜ਼ ਤੇ ਬਹਿ ਗਏ ਤੇ ਆਪਰੀ ਬਣ ਜਾਣੀਆਂ ਇਹ ਪਾਸ ਕਰਨੇ ਤੇ ਜੇ ਅਸੀਂ ਕੀ ਤੇ ਸਾਰਿਆਂ ਨੂੰ ਇੱਕੋ ਗੱਲ ਕਹਿੰਦੇ ਅਸੀਂ ਤੁਹਾਡੇ ਨਾਲ ਆ ਸੋ ਆਪਣਾ ਮੁੱਲ ਤੇ ਸਾਰੇ ਕਲਾਕਾਰ ਭਰਾ ਜੇ ਕਿਸੇ ਦੀ ਕਿਸੇ ਨਾਲ ਨਹੀਂ ਵੀ ਬਣਦੀ ਇਹ ਮੁੱਦੇ ਤੇ ਆਪਾਂ ਨੂੰ ਇਕੱਠੇ ਹੋਣਾ ਪੈਣਾ ਹੈ ਬਾਈ ਇੱਕ ਸਵਾਲ ਇਹਦੇ ਇਹ ਵੀ ਹੈ ਕਿ ਸਿਆਸੀ ਪਾਰਟੀ ਜਿਵੇਂ ਕਿ ਤੁਹਾਨੂੰ ਪਤਾ ਲੱਗਾ ਅੱਜ ਸ਼੍ਰੋਮਣੀ ਅਕਾਲੀ ਦਲ ਵੀ ਜਿਹੜਾ ਇੱਥੇ ਧਰਨਾ ਲੈ ਕੇ ਇੱਥੇ ਸਾਰੇ ਆਪਣੇ ਆ ਇੱਥੇ ਤੇ ਆਪਾਂ ਇਹ ਚੀਜ਼ਾਂ ਕਰਦੇ ਨਾ ਰਹਿ ਜੀਏ ਵੀ ਬਾਜੀ ਕੋਈ ਹੋਰ ਮਾਰ ਦੇ ਸੋ ਆਪਾਂ ਨੂੰ ਫੜਦਾ ਦਾ ਗੋਡਾ ਲੜ ਤੇ ਮਟੂਣਾ ਆਪਾਂ ਨੂੰ ਏਕੇ ਦੀ ਲੋੜ ਆ ਇਸ ਟਾਈਮ ਆਪਾਂ ਕੁਝ ਮੀਡੀਆ ਵੀ ਸਾਥ ਦੇਵੇ ਮੀਡੀਆ ਵੀ ਆ ਗੱਲ ਨਾ ਕਵੇ ਵੀ ਅਕਾਲੀ ਦਾ ਲਾ ਗਏ ਕਾਂਗਰਸ ਧਕਾਵਦਾ ਕਹਿੰਦੇ ਆ ਨਾ ਵੀ ਜੱਟ ਦਾ ਉਹ ਅੱਗੇ ਤੇ ਚੜਾ ਤੇ ਜੱਟ ਆਪਦਾ ਵੀ ਆਪਾਂ ਆਪਦੀ ਜਿਹੜੀ ਬਾਟੇ ਆਪਣੀ ਹਾਂ ਗਿੱਠ ਨਹੀਂ ਛੱਡਦੇ ਆਪਾਂ ਤੇ ਅੱਜ ਆਪਾਂ ਨੂੰ ਖਤਮ ਕਰਨ ਦੀਆਂ ਸਕੀਮਾਂ ਬੜ ਰਹੀਆਂ ਸੋ ਆਪਾਂ ਸਾਰੇ ਅਲਰਟ ਹੋਈਏ
ਤੇ ਆਪਦੇ ਖੇਤਾਂ ਅੱਛਾ ਦੂਜੀ ਇੱਕ ਛੋਟੀ ਜੀ ਗੱਲ ਮੈਂ ਇਹ ਵੀ ਐਡ ਕਰਨੀ ਚਾਹੁੰਦਾ ਕਿ ਇਕੱਲਾ ਜ਼ਿਮੀਂਦਾਰਾਂ ਦਾ ਮੁੱਦਾ ਨਹੀਂ ਮਜ਼ਦੂਰ ਭਰਾ ਕਿਸਾਨ ਭਰਾ ਛੋਟੇ ਜਿੰਨੇ ਵਪਾਰੀ ਨੇ ਉਹ ਸਾਰੇ ਸਾਡੇ ਨਾਲ ਦੇਖੋ ਜੀ ਜੋਨ ਡੀਅਰ ਮੈਂ ਕਹਿੰਦਾ ਜੋਨ ਡੀਅਰ ਵਰਗੀ ਕੰਪਨੀਆਂ ਨੇ ਇਹਨਾਂ ਨੇ ਠੇਕਾ ਦੇ ਦੇਣਾ 1000 ਏਕੜ ਉਹਦੇ ਵਿੱਚ ਜੋਨ ਡੀਅਰ ਵਰਗੀਆਂ ਦੇ ਵੱਡੀ ਵੱਡੀ ਕੰਪਨੀਆਂ ਦੇ ਪ੍ਰੋਜੈਕਟ ਲੱਗ ਜਾਣੇ ਆ ਨਾ ਕੋਈ ਦਿਹਾੜੀਦਾਰ ਰਹਿਣਾ ਨਾ ਕੋਈ ਮਸ਼ੀਨੀਕਰਨ ਹੋ ਜਾਣਾ ਸਾਰਾ ਸਭ ਕੁਝ ਮਸ਼ੀਨੀ ਰਹਿ ਜਾਣਾ 2000 ਕਿਉਂਕਿ ਨਾ 2006 ਦੇ ਵਿੱਚ ਬਿਹਾਰ ਦੇ ਵਿੱਚ ਇੱਕ ਕਾਨੂੰਨ ਲਾਗੂ ਹੋਇਆ ਸੀ 2006 ਚ ਉਹ ਕਿਹੜਾ 10 ਤੋਂ ਜਾਂ 10 ਕਿੱਲੇ ਨਾਲ ਜ਼ਿੰਮੇਦਾਰ ਰਹਿਣਾ ਉਹ ਅੱਜ ਵੀ ਝੂਨਾ ਲਾਉਣ ਸਾਡੇ ਪੰਜਾਬ ਹੁੰਦੇ ਆ बीबियां बच्चे होने वाले रास्ते च रोड ते जांदे बच्चे तक भी डिलीवर हो जाने राइट सो इहो जिहा हाल साडा भी हो सकता है सो इस चीज नूं समझो और जिहड़े वाकई जिहड़ी जस ने भी गल कीती मेरे ने भी कि भरा भी जिहड़े जिहड़े साडे मजदूर ने उहनां नूं इह लगदा भी जे वड्डियां कंपनियां कल नूं आ जांदियां उहनां नूं गुमराह कीता जा रिहा भी तुहानूं काम ज्यादा शुरू सब तों वड्डा भुलेखा आ फिर सारा काम मशीनां ने करना काम नहीं मुड़ी मिलना सानूं इहनां दे साथ ही रहो वह भी घरों बाहर निकल वह भी धरने तक के बैठन प्रोटेस्ट करन साडा हक आ हक वास्ते लड़ना जरूरी है देखो जी असी पहल की सारा कुछ भुल के असी जथेबंदियों के नाल खड़ गए इस तरह सरकार भी ये कहने चाहे कोई भी पार्टी है जो अज वह संघर्ष कर रहा तो खेती नहीं कर रहा वो आके किसान जथेबंदियों का साथ देने जी लगता है कि पेंडेमिक की आड़ के जो कोरोना चल रहा है इस वे सरकार का एक सोचा समझा फैसला कि इस टाइम के क्योंकि इकट्ठ ज्यादा आप नहीं कर देवे या लोग डर के मारे आप इकट्ठ नहीं करेंगे तो ये जो बिल है प्रोटेस्ट नहीं हो गए बल नहीं तो नैचुरल है जी फैक्ट है जी उन्होंने तो यही ता ही सोच के किया कि नहीं होगा पर होया जिहड़ी गल है साडी किसानी 60% पंजाब ते हरियाणा सारा खेती ते निर्भर है अगर खेती मर गई तो छोटा दुकानदार ते कोई कपड़ा जिवें सीजन तो बाद आपां कपड़ा लैणगे ना कपड़ा लैण नहीं जाऊगा ये सब तो पहला मजदूर खत्म होगा क्योंकि ये सारा मशीनीकरण होना है उस तो बाद छोटा दुकानदार उस तो बाद आड़ती आ यह जिमीदार तो उस तो बाद सारियां नूं इकट्ठे होना पैणा एक मैं होर गल कहनी चाहुंदा जिहड़े होर स्टेट दे साडे कर्नाटका बिहार यूपी का यूथ ट्विटर ते बहुत आ ट्विटर ते जदों असीं हैशटैग चलाउंदे आ उदों की है सेंटर तक इंटरनेशनल न्यूज़ बनती है ट्रंप तक बाहरले मीडिया तक जाती है क्योंकि जिन्नी भी मिनिस्ट्री है सारे मोस्टली लोग ट्विटर से अपना मैसेज देंगे साडा यूथ वह तो ट्विटर से हैशटैग चलावे सेफ हैशटैग सेफ फार्मर उहदे नाल की इंटरनेशनल न्यूज़ बनूगी तो इन्हां ते नैशनल जिहड़े मीडिया जिहड़ा नहीं दिखा रहा उहदे ते दबदबा बनूगा उहदा क्योंकि सब तो वड्डा कारण यह है कि इन्हां नूं इंटरनेशनल जिहड़ा न्यूज़ बनदी इन्हां ते दबदबा बणा दबदबा बनी साडा यूथ फेसबुक पर है इंस्टाग्राम से है स्नैपचैट से है ट्विटर से नहीं है ट्विटर से इन्होंने सवाल करो ये दसो जो इन्होंने कन्न खुलणगे जो इंटरनेशनल मीडिया ने प्रभाव पाऊगा तो यह जो नैशनल मीडिया दिखाऊगा तो फिर इदो भी वड्डी लहर बनूगी पर गल है कि जो उन्होंने कन्न खुले है क्योंकि मोदी जो जो लोग ही ने जो लोग की लहर चलूगी जो दुनिया सारी दिल्ली जाऊगी इन्होंने लोगों वास्ते बनाया जो जिन्हों वास्ते बनाया जो ओ कुछ नहीं किसी नहीं मुड़ूगा और बिल कोई मतलब कुदरत ने बनाए हुए बिल नहीं इंसान ने बनाए हुए बिल है जो बन सकता है तो वह चेंज भी हो सकता है यह तो शरेआम धक्का कि हाँ भी असं आप प्रोडक्ट लॉन्च किया कि मुझे लाने तो बंदा कहना मैं नहीं लाने ये तो धक्का ना जो किसानों को पूछा नहीं गया तो फिर उन्होंने वापस आया ना इतों एक गल भी कुछ होगी सरकार है जी प्रेशराइज है इस कोई शक नहीं वो ये जरा अपना असं बार बार ता ही कहने भी आप एका बना के रखिए तो आप रल के चलीए किसी जिहड़े भी अपने सारे आर्टिस्ट आ पूरे आर्टिस्ट क्योंकि मैं भी थोड़ा बाद आया मैं जस नूं देखिया जस उसका लगा होया वधिया फील होया हौली हौली आ गया आपका काम कार कोई ना छोड़ो
ਜਸਵੀਰ ਵੀ ਨਹੀਂ ਛੱਡ ਰਿਹਾ, ਮੈਂ ਵੀ ਨਹੀਂ ਛੱਡ ਰਿਹਾ, ਪਰ ਵਾਰੀਆਂ ਪੱਟ ਲਓ, 3-4 ਘੰਟੇ ਆਪਦੀ ਵਾਰੀਆਂ ਪੱਟ ਲਓ, ਕੋਈ ਗਾਣੇ ਰਿਲੀਜ਼ ਕਰਨੇ ਆ ਉਹ ਕਰੋ, ਕਿਉਂਕਿ ਤੁਹਾਨੂੰ ਸ਼ੋਅ ਹੈਗਾ ਉਹ ਲਾਓ, ਪਰ ਜਦੋਂ ਤੱਕ ਇਹ ਬਿੱਲ ਆਪਾਂ ਆਪਦੇ ਹੱਕਾਂ 'ਚ ਪਾਸ ਨਹੀਂ ਕਰਾ ਰਹੇ, ਆਪਣੀ ਰੋਜ਼ ਪੋਸਟ ਪਾਓ, ਜਿਵੇਂ ਕਿ ਵੀਰ ਨੇ ਕਿਹਾ ਟਵੀਟ 'ਤੇ ਪਾਓ, ਹੈਸ਼ਟੈਗ ਪਾ ਲਾ ਕੇ ਪਾਓ, ਅਤੇ ਆਪਾਂ ਜਿੱਥੇ ਵੀ ਧਰਨਾ ਲੱਗਦਾ ਆਪਾਂ ਹਰ ਬੰਦਾ ਅਸੀਂ ਵਿੱਚ ਹੋਰ ਸਨੈਪਚੈਟਾਂ ਵੀ ਪਾਉਂਦੇ ਹਾਂ, ਅਸੀਂ ਕੰਮ ਵੀ ਕਰਦੇ ਰਹਾਂਗੇ, ਕਿਉਂਕਿ ਸਾਡੀ ਇਹ ਖੇਤੀ ਆ, ਜਿਵੇਂ ਅਮਰ ਗਿਰਤ ਨੇ ਕਿਹਾ ਇਹ ਰਾਈਟ ਗੱਲ ਆ, ਕਿਉਂਕਿ ਕਈ ਆਰਟਿਸਟ ਨੂੰ ਇਹ ਲੱਗਦਾ ਵੀ ਜੇ ਅਸੀਂ ਇਸ ਮੁਹਿੰਮ 'ਚ ਵੜ ਗਏ, ਜੇ ਮਤਲਬ ਜੇ ਹੋਵੇ ਉਹਨਾਂ ਦੇ ਮਨ 'ਚ ਕਿ ਇਸ ਮੁਹਿੰਮ 'ਚ ਵੜ ਗਏ, ਚੀਕ ਪੈਂਦੀ ਆ ਬੰਦੇ ਦੀ, ਅਸੀਂ ਕੁਝ ਹੋਰ ਪੋਸਟ ਕਰਾਂਗੇ ਤਾਂ ਲੋਕ ਗਲਤ ਬੋਲਣਗੇ, ਤੇ ਮੈਂ ਆਡੀਅੰਸ ਨੂੰ ਵੀ ਬੇਨਤੀ ਕਰਦਾ ਕਿ ਇਹ ਸਾਡੀ ਖੇਤੀ ਆ, ਇਹ ਨਾਲ ਦੀ ਨਾਲ ਚੱਲਦੀ ਰਹੇਗੀ, ਸਾਡੇ ਸਿਆਣੇ ਬੰਦੇ ਦਰਸ਼ਨ ਵਾਲਕ ਦੀ। ਮੈਂ ਤਾਂ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਮੀਡੀਆ ਨਾਲ, ਅਸੀਂ ਅੱਜ ਇੱਕ ਝੱਟੇ ਨੂੰ ਇਕੱਠੇ ਹੋ ਗਏ ਹਾਂ, ਜਿਹੜਾ ਮੈਂ ਕਈ ਚਿਰ ਤੋਂ ਰੌਲਾ ਪਾ ਰਿਹਾ ਸੀਗਾ, ਅਤੇ ਉਹਦੇ 'ਚ ਸਾਰੇ ਕਲਾਕਾਰਾਂ ਨੂੰ ਸਾਡੇ ਜਿਹੜਾ ਗਵਰਨਰ ਸਾਹਿਬ ਨੇ 4 ਵਜੇ ਦਾ ਟਾਈਮ ਦਿੱਤਾ ਸੋਮਵਾਰ 5 ਵਜੇ, ਅਤੇ ਅਸੀਂ ਮੈਮੋਰੈਂਡਮ ਦੇਣ ਜਾਵਾਂਗੇ। ਮੈਨੂੰ ਲੱਗਦਾ ਕੋਈ ਵੀ ਕਲਾਕਾਰ ਪੰਜਾਬ ਦਾ, ਚਾਹੇ ਉਹ ਐਕਟਰ ਹੈ, ਚਾਹੇ ਉਹ ਸਿੰਗਰ ਹੈ, ਚਾਹੇ ਕਿਸੇ ਵੀ ਫੀਲਡ ਦਾ ਜਿਹੜਾ ਕਲਾਕਾਰ ਹੈ, ਉਹ ਜ਼ਰੂਰ ਪਹੁੰਚੂਗਾ। ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਜਿਹਨਾਂ ਤੱਕ ਗੱਲ ਪਹੁੰਚਦੀ ਹੈ, ਉਹ ਸੋਮਵਾਰ 3 ਵਜੇ ਗੁਰਦੁਆਰਾ ਸਾਹਿਬ 8 ਸੈਕਟਰ ਗੁਰਦੁਆਰਾ ਸਾਹਿਬ 'ਚ ਪਹੁੰਚਣ, ਅਸੀਂ ਉੱਥੋਂ ਅਰਦਾਸ ਕਰਕੇ ਜਿਹੜਾ ਹੈਗਾ ਉੱਥੋਂ ਪੈਦਲ ਜਾਵਾਂਗੇ ਗਵਰਨਰ ਹਾਊਸ, ਅਤੇ 4 ਵਜੇ ਅਸੀਂ ਗਵਰਨਰ ਸਾਹਿਬ ਨੂੰ ਮੈਂਬਰੈਂਡਮ ਦੇਵਾਂਗੇ, ਉਹਨਾਂ ਨਾਲ ਗੱਲ ਹੋ ਚੁੱਕੀ ਹੈ। ਅਤੇ ਜਿਹੜੀ ਗੱਲ ਆਉਂਦੀ ਹੈ, ਜਦੋਂ ਵੀ ਗੱਲ ਆਉਂਦੀ ਹੈ, ਜਿਵੇਂ ਵੀਰਾਂ ਨੇ ਗੱਲ ਕੀਤੀ ਵੀ ਅਸੀਂ ਸਿਰਫ ਕਿਸਾਨੀ ਦੀ ਗੱਲ ਕਰਾਂਗੇ, ਸਾਡੇ ਨਾਲ ਕੋਈ ਵੀ ਸਿਆਸੀ ਗੱਲ ਨਾ ਕੀਤੀ ਜਾਵੇ, ਕਿਉਂਕਿ ਸਾਡਾ ਸਿਆਸੀ ਮਨ 'ਚ ਨਹੀਂ ਹੈਗਾ। ਅਸੀਂ ਪਹਿਲਾਂ ਵੀ ਕਲਾਕਾਰ ਨਿਊਟਰਲ ਹੁੰਦੇ ਹਾਂ ਅਤੇ ਅੱਜ ਵੀ ਨਿਊਟਰਲ ਹੈ, ਅਸੀਂ ਕਿਸੇ ਪਾਰਟੀ ਨਾਲ ਰਿਲੇਟਡ ਨਹੀਂ ਹੈਗੇ, ਨਾ ਹੀ ਸਾਨੂੰ ਜੋੜਿਆ ਜਾਵੇ। ਅਸੀਂ ਜਦੋਂ ਵੀ ਇਹ ਜਿਹੜਾ ਝੰਡਾ ਚੱਕਿਆ, ਸਾਰਿਆਂ ਨੇ ਰਲ ਕੇ ਕਿਸਾਨਾਂ ਦੇ, ਜਿਹੜਾ ਕਾਲਾ ਕਾਨੂੰਨ ਆ ਸਰਕਾਰ ਅੰਨੀ ਅਤੇ ਬੋਲੀ ਸਰਕਾਰ ਜਿਹਨੇ ਕਾਨੂੰਨ ਬਣਾਇਆ, ਬਿਨਾਂ ਸੋਚੇ ਸਮਝੇ 5 ਜੂਨ ਨੂੰ ਜਦੋਂ ਲੋਕ ਘਰਾਂ 'ਚ ਲੋਕ ਸੀਗੇ, ਉਦੋਂ ਇਹਨਾਂ ਨੇ ਕਾਨੂੰਨ ਬਣਾਇਆ। ਕੀ ਲੋੜ ਪਈ ਸੀ ਇਹੋ ਜਿਹਾ ਕਾਨੂੰਨ ਬਣਾਉਣ ਦੀ ਕਿ 5 ਜੂਨ ਨੂੰ ਇਹ ਕਾਨੂੰਨ ਬਣਾਉਣਾ ਪਿਆ, ਕਿਉਂਕਿ ਉਦੋਂ ਇਹਨਾਂ ਨੂੰ ਦਿਸਦਾ ਸੀ ਵੀ ਇਕੱਲਾ ਇੱਕੋ ਹੀ ਬੰਦਾ ਹੈ ਜਿਹੜਾ ਲੋਕਡਾਊਨ ਦੇ ਵਿੱਚ ਲੋਕਾਂ ਨੂੰ ਰੋਟੀ ਦੇ ਰਿਹਾ, ਦੁੱਧ ਦੇ ਰਿਹਾ, ਸਬਜ਼ੀਆਂ ਦੇ ਰਿਹਾ, ਅਤੇ ਉੱਥੇ ਕੋਠੀਆਂ ਵੀ ਉੱਥੇ ਖੜੀਆਂ ਸੀ, ਕਾਰਾਂ ਵੀ ਉੱਥੇ ਖੜੀਆਂ ਸੀ, ਬੰਦਿਆਂ ਦੇ ਬਿਜ਼ਨਸ ਵੀ ਉੱਥੇ ਖੜੇ ਸੀ, ਇਹਨਾਂ ਦੀ ਅੱਖਾਂ 'ਚ ਰੜਕਿਆ ਕਿਸਾਨ, ਇਹਨਾਂ ਨੇ ਉਹਨੂੰ ਵੀ ਪ੍ਰਾਈਵੇਟ ਕਰਤਾ। ਦਰਸ਼ਨ ਜੀ, ਇੱਥੇ ਇੱਕ ਸਵਾਲ ਹੈ, ਜਦੋਂ ਤੁਸੀਂ ਵੀ ਕਿਹਾ ਜੂਨ ਤੋਂ ਇਹ ਜਿਹੜਾ ਹੈ ਪਾਸ ਹੋਣ ਦੀ ਗੱਲ ਚੱਲ ਰਹੀ ਸੀ, ਕਿਸਾਨ ਅਦੋਂ ਵੀ ਧਰਨੇ ਲਗਾ ਰਹੇ ਸੀ, ਪਰ ਅਦੋਂ ਅਸੀਂ ਤੁਹਾਨੂੰ ਲੱਗਦਾ ਸੀ ਜੇ ਅਸੀਂ ਅਦੋਂ ਜਾਗ ਜਾਂਦੇ ਤੇ ਅੱਜ ਸ਼ਾਇਦ ਮਾਹੌਲ ਕੁਝ ਹੋਰ ਹੁੰਦਾ, ਅੱਜ ਸ਼ਾਇਦ ਹਾਲਾਤ ਕੁਝ ਹੋਰ ਹੁੰਦੇ? ਉਦੋਂ ਸਾਡਾ ਗਲਾ ਦਬਾਇਆ ਜੀ ਕਰੋਨਾ ਦੇ ਨਾਂ ਤੇ, ਅੱਜ ਵੀ ਸਾਨੂੰ ਕਰੋਨਾ ਦੇ ਨਾਂ ਤੇ ਮੂੰਹ ਤੇ ਮਾਸਕ, ਜਦਕਿ ਇਹ ਸਾਰਾ ਕੁਝ ਮੈਨੂੰ ਲੱਗਦਾ ਇਹਨਾਂ ਦਾ ਸ਼ਡੰਤਰ ਸੀਗਾ ਵੱਡੇ ਲੈਵਲ ਦਾ, ਕਿਉਂ ਬਹੁਤ ਵੱਡੇ ਲੈਵਲ ਦਾ, ਕਿਉਂਕਿ 5 ਜੂਨ ਨੂੰ ਅਸੀਂ ਸਾਰੇ ਘਰਾਂ 'ਚ ਸੀ, ਉਦੋਂ ਕਿਸੇ ਨੇ ਧਰਨਾ ਨਹੀਂ ਲਾਇਆ, ਨਾ ਮੇਰੇ ਰੋਡ ਦੇ ਉੱਤੇ ਤਾਂ ਚਲਾਨ ਕੱਟਦੇ ਸੀਗੇ ਜੇ ਕੋਈ ਜਾਂਦਾ ਸੀ ਬੰਦਾ, ਉਦੋਂ ਇਹਨਾਂ ਨੇ ਇਸ ਲਾਅ ਨੂੰ ਪਾਸ ਕੀਤਾ, ਪਾਸ ਕਰਕੇ ਰਾਜ ਸਭਾ ਦੇ ਵਿੱਚ ਤੁਹਾਡੇ ਸਾਹਮਣੇ ਕਿਵੇਂ ਧੱਕੇ ਨਾਲ ਪਾਸ ਕਰਾਇਆ, ਰਾਸ਼ਟਰਪਤੀ ਸਾਹਿਬ ਤੋਂ ਸਟੈਂਪ ਲਵਾ ਦਿੱਤੀ, ਸਾਰਾ ਕੁਛ ਹੋ ਗਿਆ, ਪਰ ਇਹ ਕਾਨੂੰਨ ਲਾਗੂ ਇਸ ਤਰ੍ਹਾਂ ਨਹੀਂ ਹੋ ਸਕਦਾ। ਇੱਕ ਗੱਲ ਮੈਂ ਦੱਸ ਦਿੰਦਾ ਕਿ ਇਹ ਸਰਕਾਰਾਂ ਕਾਨੂੰਨ ਬਣਾ ਜ਼ਰੂਰ ਦਿੰਦੀਆਂ ਨੇ, ਪਰ ਲਾਗੂ ਉਦੋਂ ਤੱਕ ਨਹੀਂ ਹੋ ਸਕਦੇ ਜਦੋਂ ਤੱਕ ਸਹਿਮਤੀ ਨਹੀਂ। ਜੀ ਜੀ ਜੀ, ਹੋਰ ਜਿਹੜੇ ਇੱਥੇ ਕਲਾਕਾਰ ਨੇ ਸਾਡੇ, ਜਿਵੇਂ ਮੈਂ ਹੋ ਗਿਆ, ਮੰਗਲ ਵੀ ਹੋ ਗਿਆ, ਸੁਖੀ ਬਾਈ ਹੋ ਗਿਆ, ਕੋਈ ਸਾਰੇ ਅਸੀਂ ਜਿਵੇਂ ਹੁਣ ਕਹਿ ਥੋੜਾ ਪਿੱਛੇ ਥੋੜਾ ਪਿੱਛੇ ਮੇਰੇ ਥੋੜਾ ਪਿੱਛੇ ਥੋੜਾ ਪਿੱਛੇ ਪਿੱਛੇ ਹੋ ਜਾਓ, ਅੱਜ ਇੰਡਸਟਰੀ ਦੇ ਸੇਵ ਹੋ ਗਿਆ ਜਿਹੜਾ ਚੱਲਦਾ ਜੀ, ਸਾਰੇ ਕੱਟੀ ਵੀ ਸਾਡਾ ਮਜ਼ਦੂਰ ਖੇਤਾਂ ਦਾ ਕੰਮ ਨਹੀਂ ਨਿਬੇੜ ਲੈਣਗੇ, ਉਹਨਾਂ ਚਿਰ ਉਹ ਕਿਸੇ ਧਰਨੇ 'ਤੇ ਨਹੀਂ ਆਉਣਗੇ, ਉਹਨਾਂ ਨੂੰ ਪਤਾ ਜਿੰਨਾ ਚਿਰ ਕਣਕ ਨਹੀਂ ਬੀਜੀ ਜਾਊ ਉਹਨਾਂ ਚਿਰ ਕਿਸੇ ਧਰਨੇ 'ਤੇ ਨਹੀਂ ਆਉਣਗੇ। ਇਹ ਉਹਨਾਂ ਦੀ ਸੋਚੀ ਸਮਝੀ ਹੋਈ ਸਾਜਿਸ਼ ਸੀਗੀ, ਚਾਲ ਸੀਗੀ ਵੀ ਅਸੀਂ, ਕਿਉਂਕਿ ਜੱਟ ਦੀ ਮਜ਼ਬੂਰੀ ਆ ਬਹੁਤ ਵੱਡੀ, ਮਜ਼ਦੂਰ ਦੀ ਮਜ਼ਬੂਰੀ ਆ ਕਿ ਇਸੇ ਟਾਈਮ 'ਤੇ ਉਹਨੇ ਪੈਸੇ ਕਮਾਉਣੇ ਹੁੰਦੇ, ਕਿ ਝੋਨੇ ਦੀ ਫਸਲ ਹੀ ਐਸੀ ਫਸਲ ਆ ਜਿਹਦੇ ਕਿ ਜੱਟ ਲੈਵਲ 'ਤੇ ਹੁੰਦਾ ਹੈ, ਬਾਕੀ ਫਸਲਾਂ ਤਾਂ ਉਹਨੂੰ ਕਰਜ਼ੇ ਥੱਲੇ ਰੱਖਦੇ। ਇੱਕ ਹੋਰ ਬਹੁਤ ਜ਼ਰੂਰੀ ਗੱਲ ਹੈ ਜਿਹੜੀ ਮੈਂ ਕਰਨੀ ਚਾਹੁੰਦਾ, ਅਗਰ ਜਿਵੇਂ ਪ੍ਰੈਸ਼ਰ ਵੱਧ ਬਣਦਾ, ਅਗਰ ਸਟੇਟ ਗੌਰਮੈਂਟ ਜਾਂ ਸੈਂਟਰ ਗੌਰਮੈਂਟ ਇੰਟਰਨੈਟ ਬੰਦ ਕਰ ਦਿੰਦੀ ਹੈ, ਤਾਂ ਸਾਡੇ ਲੋਕਾਂ ਨੂੰ ਇੰਟਰਨੈਟ ਕੱਲ ਨੂੰ ਬੰਦ ਹੋ ਜਾਂਦਾ ਜਦੋਂ ਪ੍ਰੈਸ਼ਰ ਵੱਧਦਾ, ਤਾਂ ਆਪਣੇ ਲੋਕ ਜਿਹੜੇ ਯੂਥ ਹੈ ਆਪਣੇ ਨਾਲ ਬਜ਼ੁਰਗਾਂ ਨੂੰ ਪਿੰਡਾਂ ਨੂੰ, ਉਹਨਾਂ ਨੂੰ ਪਿੰਡਾਂ 'ਚ ਜੋੜ ਕੇ ਕੱਲ ਨੂੰ ਕਿਸਾਨ ਯੂਨੀਅਨ ਕੋਈ ਕਾਲ ਦਿੰਦੀ ਹੈ ਤਾਂ ਆਪਣੇ ਫੋਨਾਂ 'ਤੇ ਫੋਨ ਕਰਕੇ ਕਿਸੇ ਵੀ ਧਰਨੇ 'ਤੇ ਜਾ ਸਕੀਏ, ਕਿਉਂਕਿ ਜੇ ਇੰਟਰਨੈਟ ਬੰਦ ਹੋ ਗਿਆ, ਵਟਸਐਪ, ਸਨੈਪਚੈਟ, ਇੰਸਟਾਗ੍ਰਾਮ ਸਭ ਕੁਛ ਬੰਦ ਹੋ ਜਾਣਾ, ਤਾਂ ਸਾਡੇ ਧਰਨਿਆਂ ਨੂੰ ਫੇਲ ਕਰਨ ਲਈ ਆਉਣ ਵਾਲੇ ਸਮੇਂ 'ਚ ਇੰਟਰਨੈਟ
ਇੰਟਰਨੈਟ ਬੰਦ ਕਰ ਸਕਦੇ ਆ ਇੰਟਰਨੈਟ ਬੰਦ ਰਸੀ ਸਭਾਵਾਂ ਬਣਾਉਣੀਆਂ ਪੈਣਗੀਆਂ ਪਿੰਡਾਂ 'ਚ ਹਰੇਕ ਪਿੰਡ 'ਚੋਂ ਦੋ ਦੋ ਟਾਲੀਆਂ 'ਚ ਕਾਲ ਆਊਗੀ ਕਾਲ 'ਤੇ ਗਰੁੱਪ ਬਣੇ ਸਿੱਧੀ ਕਾਲਿੰਗ ਨਾਲ ਆਪਾਂ ਇਕੱਠੇ ਹੋ ਸਕੀਏ ਕਿਉਂਕਿ ਇਹਨਾਂ ਨੇ ਹੁਣ ਇੰਟਰਨੈਟ ਵੀ ਆਉਣ ਵਾਲੇ ਸਮੇਂ 'ਚ ਬੰਦ ਕਰਨਗੇ ਕਿਉਂਕਿ ਜਦੋਂ ਵੇਵ ਬਣੂਗੀ ਇਹਨਾਂ ਨੇ ਫੇਲ ਕਰ ਲਈ ਹਰ ਹੱਥਕੰਡਾ ਅਪਣਾਉਣਾ ਅਸੀਂ ਉਸ ਹੱਥਕੰਡੇ ਨੂੰ ਕਾਮਯਾਬ ਨਹੀਂ ਹੋਣ ਦੇਣਾ ਯੂਥ ਨੂੰ ਬਜ਼ੁਰਗ ਨੂੰ ਬੀਬੀਆਂ ਇੱਕ ਸਭ ਤੋਂ ਵੱਡੀ ਗੱਲ ਹੈ ਸਿਰਫ ਨੌਜਵਾਨ ਮੁੰਡੇ ਕੁੜੀਆਂ ਬਜ਼ੁਰਗ ਕਰ ਰਿਹਾ ਕੁੜੀਆਂ ਨੂੰ ਮੈਂ ਬੇਨਤੀ ਕਰਦਾ ਸਭ ਤੋਂ ਵੱਧ ਫੀਮੇਲਸ ਆਂਟੀਆਂ ਬੀਬੀਆਂ ਬਜ਼ੁਰਗ ਕੁੜੀਆਂ ਅੱਗੇ ਆਉਣ ਕਿਉਂਕਿ ਆਪਾਂ ਉਹਨਾਂ ਨੇ ਵੀ ਐਵੇਂ ਮਰਨਾ ਆਪਾਂ ਬੜਾ ਸਮਾਂ ਨਾਲ ਲਈਏ ਸਾਰਾ ਕਰਕੇ ਇੱਧਰ ਚੇਤਨ ਜੀ ਦੇ ਇਸ ਤਰ੍ਹਾਂ ਜੀ ਇੱਕ ਜੁੱਟਦਾ ਹੋਣ ਦੀ ਲੋੜ ਹੈ ਮੈਂ ਤਾਂ ਜਾਨੇ ਇੱਕ ਜੁੱਟ ਹੋਣ ਤੇ ਜਿਹੜੇ ਜਿਹੜੇ ਤੁਸੀਂ ਜਿੱਥੇ ਜਿੱਥੇ ਵੀ ਅਸੀਂ ਧਰਨੇ ਲਗਾ ਰਹੇ ਆ ਕੋਈ ਕਿੱਥੇ ਲਗਾ ਰਿਹਾ ਵੀਰੇ ਨੇ ਪਹਿਲੇ ਬਿਲਕੁਲ ਸਹੀ ਗੱਲ ਬੋਲੀ ਸੀ ਮੇਨ ਚੀਜ਼ ਮੁੱਦਾ ਤਾਂ ਇਹ ਆ ਸਾਰੇ ਇੱਕ ਜੁੱਟ ਹੋ ਹੱਥ ਨਾਲ ਹੱਥ ਜਦ ਰੱਖੋਗੇ ਤਾਂ ਹੀ ਇਹ ਚੀਜ਼ ਦਾ ਮੁੱਦਾ ਅੱਗੇ ਸੋਲਵ ਹੋਊਗਾ ਆਪਣਾ ਤੇ ਸਭ ਨੂੰ ਇੱਕ ਜੁੱਟ ਹੋਣ ਦੀ ਲੋੜ ਹੈ ਤੇ ਇਹ ਨਾ ਕੋਈ ਕਿੱਥੇ ਜਾਏ ਕੋਈ ਕਿੱਥੇ ਜਾਏ ਸਾਰੇ ਇਕੱਠੇ ਹੋ ਇਹ ਮੁੱਦਾ ਹੈ ਕਿਸਾਨਾਂ ਦਾ ਨਾ ਕਿ ਕੋਈ ਪਰਾਂ ਤੇ ਬਹਿ ਕੇ ਚੋਣਾਂ ਨਹੀਂ ਲੜ ਰਹੇ ਤੇ ਇਹ ਇੱਥੇ ਕਿਸਾਨਾਂ ਦੇ ਹੱਕ 'ਚ ਖੜੋ ਸਾਰੇ ਤੇ ਸਾਰੇ ਇਕੱਠੇ ਹੋ ਕੇ ਲੜੋ ਪਤਾ ਲੱਗੇ ਪੰਜਾਬੀ ਇੰਡਸਟਰੀ ਕੋਈ ਚੀਜ਼ ਹੈਗੀ ਹੈ ਦੇਖੋ ਪੰਜਾਬੀ ਇੰਡਸਟਰੀ ਨੇ ਏਕਾ ਦਿਖਾਇਆ ਵੀਰੇ ਉਹਨੇ ਸ਼ੁਰੂ ਤੋਂ ਸ਼ਹਿਰ 'ਚ ਰਹਿੰਦੇ ਆ ਪਰ ਇਹਨਾਂ ਨੂੰ ਵੀ ਕਿਉਂਕਿ ਆਰਟਿਸਟ ਦਾ ਕੋਈ ਸ਼ਹਿਰ ਕੋਈ ਪਿੰਡ ਕੋਈ ਧਰਮ ਮਜ਼ਹਬ ਨਹੀਂ ਹੁੰਦਾ ਇਹਨਾਂ ਨੂੰ ਵੀ ਕਿਸਾਨੀ ਲਈ ਦਰਦਾ ਇਹ ਵੀ ਵੀਰ ਸਾਡੇ ਨਾਲ ਅੱਜ ਜਿਵੇਂ ਵੀ ਸਾਡਾ ਰੋਲ ਸੀਗਾ ਵੀ ਪਿੰਡਾਂ ਵਾਲੇ ਕਲਾਕਾਰ ਦਰਸ਼ਨ ਕਰ ਰਹੇ ਨੇ ਧਰਨੇ ਲਾ ਰਹੇ ਨੇ ਸ਼ਹਿਰਾਂ ਵਾਲੇ ਨਹੀਂ ਆ ਰਹੇ ਪਰ ਵੀਰੇ ਉਹਨਾਂ ਨੇ ਪ੍ਰੂਫ ਦਿੱਤਾ ਕਿ ਪਿੰਡਾਂ ਵਾਲੇ ਸ਼ਹਿਰਾਂ ਵਾਲੇ ਕਲਾਕਾਰ ਦਾ ਕੋਈ ਸਿਸਟਮ ਨਹੀਂ ਸਾਰੇ ਅੱਜ ਖੁੱਲ੍ਹ ਕੇ ਮੈਦਾਨ 'ਚ ਆ ਗਏ ਤੇ ਸ਼ਹਿਰ ਹੋਵੇ ਭਾਵੇਂ ਪਿੰਡ ਹੋਵੇ ਅਸੀਂ ਨਾਲ ਹੈ ਜੀ ਸਾਰੇ ਜਿੱਥੇ ਬੋਲਣਗੇ ਉੱਥੇ ਬੁਲਾਣਗੇ ਉੱਥੇ ਤੁਹਾਡੇ ਨਾਲ ਬਿਲਕੁਲ ਪੂਰੇ ਵਾਲਾ ਮਾਨ ਤੇ ਦਿਲਪ੍ਰੀਤ ਦਿਲਪ੍ਰੀਤ ਆਪਣੇ ਇੱਕ ਵੀ ਗੱਲ ਕਹਿਣੀ ਹੈ ਜੀ ਕਲਾਕਾਰ ਵੀ ਹੋਣ ਹੈ ਸਾਲ 2 ਸਾਲ ਤੋਂ 5 ਸਾਲ ਤੋਂ ਕੋਈ 10 ਸਾਲ ਤੋਂ ਮੇਰੇ ਵੀਰੇ ਸ਼ੁਰੂ ਤੋਂ ਸਾਡਾ ਧਰਮ ਕਿਸਾਨੀ ਆ ਖੇਤੀ ਕਰਦੇ ਆ ਅਸੀਂ ਤੇ ਖੇਤੀ ਨੂੰ ਅਸੀਂ ਆਪਦੇ ਹੱਥੋਂ ਨਹੀਂ ਲਾਉਂਦੇ ਸਾਰੇ ਕਿਸਾਨਾਂ ਦੇ ਪੁੱਤ ਨੇ ਜੀ ਹੈ ਨਾ ਮਤਲਬ ਜਿੱਥੇ ਸਾਰੇ ਵੀਰੇ ਕਹਿਣਗੇ ਉੱਥੇ ਓਬਵੀਅਸਲੀ ਕਿਸਾਨੀ ਲਈ ਤਾਂ ਲੜਾਂਗੇ ਅਸੀਂ ਆਪਣੇ ਖੇਤਾਂ ਲਈ ਤਾਂ ਲੜਾਂਗੇ ਜਿੱਥੇ ਕਹਿਣਗੇ ਤਾਂ ਸਾਰੇ ਇਕੱਠੇ ਵਾਰੀਆਂ ਅਸੀਂ ਵੰਡੀਆਂ ਨੇ ਜੀ ਜਿਵੇਂ ਪਹਿਲਾਂ ਕਿਹਾ ਵੀ ਕਿਸੇ ਨੇ ਗਾਣਾ ਸ਼ੂਟ ਕਰਨਾ ਹੈ ਕਿਸੇ ਦਾ ਸ਼ੋਅ ਹੈ ਉਹ ਜਾਵੇ ਵਾਰੀ ਵਾਰੀ ਅਸੀਂ ਐਡਜਸਟਮੈਂਟ ਕਰ ਲਾਂਗੇ ਅੱਜ 2 ਜਣੇ ਜਾਣਗੇ ਅੱਜ 4 ਜਣੇ ਜਾਣਗੇ ਕਿੰਨੀ ਸਾਰੀ ਜਥੇਬੰਦੀਆਂ ਨੂੰ ਹੋਣਗੀਆਂ ਮੈਂ ਵਾਰ ਵਾਰ ਇਹ ਕਹਿ ਰਿਹਾ ਤਾਂ ਕਰਕੇ ਕਿਉਂਕਿ ਸਾਡਾ ਪੰਜਾਬੀ ਇੰਡਸਟਰੀ ਦਾ ਪ੍ਰੋਪਰ ਤੌਰ 'ਤੇ ਸਮਰਥਨ ਹੈ ਜਿਹੜਾ ਉਹ ਕਿਸੇ ਹੋਰ ਬੰਦੇ ਨੂੰ ਮਿਲੇਗਾ ਕਿਸਾਨ ਕਿਸੇ ਬੰਦੇ ਨੂੰ ਨਹੀਂ ਜਿਹੜਾ ਬੰਦਾ ਆਪਦੇ ਤੌਰ 'ਤੇ ਆਪਦਾ ਪ੍ਰੋਟੈਸਟ ਕਰ ਰਿਹਾ ਉਹ ਸਾਡੀ ਮੈਨੂੰ ਲੱਗਦਾ ਪੰਜਾਬੀ ਇੰਡਸਟਰੀ ਦਾ ਪਾਰਟ ਨਹੀਂ ਅਸੀਂ ਉਹਨੂੰ ਮੰਨਾਂਗੇ ਸਾਡਾ ਸਮਰਥਨ ਕਿਸੇ ਤੌਰ 'ਤੇ ਜਿਹਦੇ ਬੰਦੇ ਨੂੰ ਜੀ ਬਿਲਕੁਲ ਮੇਰਾ ਇੱਕ ਵੱਡਾ ਮੈਸੇਜ ਹੈ ਕਿ ਅਸੀਂ ਇੱਕ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਤੇ ਹਰਿਆਣਾ ਅਸੀਂ ਸਾਰੇ ਇੱਕ ਆ ਕਿਉਂਕਿ ਅਸੀਂ ਹਰਿਆਣੇ ਤੋਂ ਬਿਲੋਂਗ ਕਰਦੇ ਹਾਂ ਮਨਕੀਤ ਭਾਈ ਫਤਿਆਬਾਦ ਤੋਂ ਆ ਮੈਂ ਕਰਨਾਲ ਤੋਂ ਆ ਸਾਡੇ ਹੋਰ ਵੀ ਆਰਟਿਸਟ ਨੇ ਜਿਹੜੇ ਹਰਿਆਣੇ ਤੋਂ ਬਿਲੋਂਗ ਕਰਦੇ ਨੇ ਅਸੀਂ ਕਹਿਣਾ ਚਾਹੁੰਦੇ ਹਾਂ ਜਿੱਦਣ ਦੀ ਮੁਹਿੰਮ ਸ਼ੁਰੂ ਹੋਈ ਆ ਅਸੀਂ ਸਾਰੇ ਇਕੱਠੇ ਆ ਜਸ ਬਾਈ ਨੇ ਸ਼ੁਰੂ ਕੀਤਾ ਸੀ ਇਹਨਾਂ ਨੂੰ ਦੇਖ ਕੇ ਬਹੁਤ ਮੋਟੀਵੇਸ਼ਨ ਆਇਆ ਸਿੱਪੀ ਬਾਈ ਨਾਲ ਨੇ ਹੋਰ ਸਾਰੇ ਕਲਾਕਾਰ ਅਸੀਂ ਸਾਰੇ ਇੱਕ ਆ ਅਸੀਂ ਕਹਿੰਦੇ ਹਾਂ ਸਾਨੂੰ ਹਰਿਆਣੇ ਜਾਣ ਦੀ ਲੋੜ ਹੀ ਨਹੀਂ ਕਿਉਂਕਿ ਹਰਿਆਣੇ ਪੰਜਾਬ 'ਚ ਕੋਈ ਫਰਕ ਨਹੀਂਗਾ ਅਸੀਂ ਜੇ ਪੰਜਾਬ 'ਚ ਬੈਠੇ ਹਾਂ ਅੱਜ ਤੋਂ ਬਾਅਦ ਸਾਨੂੰ ਕਿਤੇ ਵੀ ਬੁਲਾਉਣਗੇ ਜਿਹੜੀ ਵੀ ਕਿਸਾਨ ਜਥੇਬੰਦੀਆਂ ਸਾਨੂੰ ਕਿਤੇ ਵੀ ਬੁਲਾਉਂਦੀਆਂ ਅਸੀਂ ਚਾਹੇ ਰਾਤ ਦੇ 2 ਵਜੇ ਹੁਣ ਅਸੀਂ ਨੰਗੇ ਪਰੀ ਤੁਰਨ ਨੂੰ ਤਿਆਰ ਆ ਸੋ ਇਸੇ ਮੁਹਿੰਮ ਦੇ ਨਾਲ ਅਸੀਂ ਹਰਿਆਣੇ ਵਾਲੇ ਸਾਡੇ ਖਹਿਰਾ ਸਾਹਿਬ ਵੀ ਆਏ ਹੋਏ ਨੇ ਜਸ ਬਾਈ ਵੀ ਆ ਸੋ ਅਸੀਂ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਇੱਕ ਗੱਲ ਮੈਂ ਹੋਰ ਕਲੀਅਰ ਇੱਥੇ ਕਰ ਦੇਣੀ ਚਾਹੁੰਦਾ ਜੀ ਜਿਹੜੀ ਸਪਸ਼ਟ ਤੌਰ ਤੇ ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਸਾਡੇ ਸਾਰੇ ਕਲਾਕਾਰ ਭਾਈਚਾਰਾ ਜੇ ਕੋਈ ਸਾਡੇ ਮੋਢੇ ਤੇ ਰੱਖ ਕੇ ਦੂਪ ਚਲਾਉਣ ਨੂੰ ਫਿਰਦਾ ਅੱਜ ਕਿ ਇਸ ਅੱਜ ਲਹਿਰ 'ਚੋਂ ਇਹ ਦੁਖਾਂਤ ਹੈ ਪੰਜਾਬ ਦਾ ਕਿ ਅਸੀਂ ਆਪਣੇ ਖੇਤਾਂ ਦੀ ਲੜਾਈ ਲੜਦੇ ਫਿਰਦੇ ਹਾਂ ਸਾਡੇ ਬਜ਼ੁਰਗ ਲੜਦੇ ਫਿਰਦੇ ਆ ਕਿ ਸਾਡੇ ਜਿੱਥੇ ਯੂਥ ਆ ਰਿਹਾ ਤੁਸੀਂ ਬਹੁਤ ਸਪੀਚਾਂ ਵੀ ਦਿੰਦੇ ਹੋ ਕਿ ਸਾਡੇ ਮੋਢੇ ਤੇ ਰੱਖ ਕੇ ਜੇ ਕੋਈ ਬੰਦਾ ਸੋਚ ਰਿਹਾ ਕਿ ਮੈਂ ਇੱਕ ਧਿਰ ਖੜੀ ਕਰ ਲੂੰਗਾ ਮੈਂ ਇਹਦੇ 'ਚੋਂ ਪਾਰਟੀ ਕੱਢ ਲੂੰਗਾ ਰਾਜਨੀਤੀ ਕਰ ਲੂੰਗਾ ਅਸੀਂ ਉਸ ਬੰਦੇ ਦਾ ਪ੍ਰੋਪਰ ਤੌਰ 'ਤੇ ਬਾਈਕਾਟ ਕਰਾਂਗੇ ਜੀ ਸਾਡੇ ਮੰਚ 'ਤੇ ਕਿਸੇ ਵੀ ਰਾਜਨੀਤਿਕ ਨਾ ਤਾਂ ਅਸੀਂ ਆਗੂ ਨੂੰ ਆਉਣ ਦੇਵਾਂਗੇ ਤੇ ਨਾ ਉਹਨੂੰ ਗੱਲ ਕਰਨ ਦੇਵਾਂਗੇ ਹਾਂ ਰਾਜਨੀਤੀਆਂ ਕਰੋ 2022 ਆ ਜਾਣਾ ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ ਆਪਦਾ ਕੱਟਾ ਕੱਟੀ ਉਦੋਂ ਕੱਢ ਲੈ ਸਾਨੂੰ ਕੋਈ ਇਹ ਕੋਈ ਛੋਟਾ ਮੁੱਦਾ ਨਹੀਂ ਕਿਉਂਕਿ ਬਾਈ ਹੁਣੀ ਮੇਰੀ ਨਿਗਾਹ ਹੁਣ ਪਈ ਆ ਸਾਡੇ ਸੀਨੀਅਰ ਨੇ ਮੈਂ ਜਦੋਂ ਦਾ ਸਿੰਗਿੰਗ ਫੀਲਡ 'ਚ ਆਇਆ ਮੈਨੂੰ ਲੱਗਦਾ ਸਾਡੀ ਕਦੇ ਮੁਲਾਕਾਤ ਨਹੀਂ ਹੋਈ ਅੱਜ ਇਹ ਚੀਜ਼ ਬੜੀ ਵਧੀਆ ਲੱਗ ਰਹੀ ਆ ਵੀ ਅਸੀਂ ਜੂਨੀਅਰ ਆ ਬਾਈ ਹੁਣੀ ਸੀਨੀਅਰ ਆ ਸਾਰੇ ਅਸੀਂ ਸਾਰੇ ਜਿੰਨੇ ਵੀ ਸਿੰਗਰ ਆ ਜਿੰਨੇ ਵੀ ਅਸੀਂ ਆਪਦੀ ਫਸਲਾਂ ਲਈ ਆਪਦੀ ਖੇਤੀ ਲਈ ਡਟ ਕੇ ਖੜੇ ਹਾਂ ਸੋ ਸਾਨੂੰ ਜਿਹੜੇ ਸਾਨੂੰ ਇਹ ਕੈਮਰਿਆਂ ਰਾਹੀਂ ਦੇਖ ਰਿਹਾ ਸਾਡੇ ਲਿਸਨਰ ਉਹਨਾਂ ਦੀ ਸਪੋਰਟ ਚਾਹੀਦੀ ਆ ਤੇ ਸਾਡੇ ਮੀਡੀਆ ਵਾਲੇ ਵੀ ਮਾਈਕ ਫੜੇ ਉਦੋਂ ਦੇ ਥੱਕ ਗਏ ਆ ਤੇ ਤੁਹਾਡੀ ਬੜੀ ਸਪੋਰਟ ਚਾਹੀਦੀ ਆ ਥੈਂਕ ਯੂ ਜੀ ਬੜਾ ਕੁਛ ਨਾ ਥੈਂਕ ਯੂ ਜੀ ਥੈਂਕ ਯੂ
ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਜੋ ਇੰਨੇ ਪੰਜਾਬੀ ਗਏ ਕਿਸਾਨਾਂ ਦੇ ਹੱਕ ਵਿੱਚ ਖੜੇ ਹਨ ਅਤੇ ਸਰਕਾਰ ਦੇ ਇਸ ਬਿੱਲ ਦਾ ਵਿਰੋਧ ਕਰ ਰਹੇ ਹਨ। ਸਗੋਂ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਸਾਥ ਦੇ ਧਰਨੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ ਤਾਂ ਜੋ ਇਹ ਕਿਸਾਨ ਵਿਰੋਧੀ ਬਿੱਲ ਰੱਦ ਹੋ ਸਕੇ। ਇਸ ਬਿੱਲ ਪ੍ਰਤੀ ਸਰਕਾਰ ਦੇ ਵਿਰੋਧ ਵਿੱਚ ਕੀ ਕਰਨਾ ਚਾਹੀਦਾ ਹੈ ਤੁਸੀਂ ਵੀ ਆਪਣੇ ਕਮੈਂਟ ਕਰ ਆਪਣੇ ਵਿਚਾਰ ਦੇਣਾ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇਸ ਦੇ ਨਾਲ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਪੰਜਾਬੀ ਇੰਡਸਟਰੀ ਦੀ ਨਵੀਂ ਅਪਡੇਟ ਨਾਲ। ਅਤੇ ਜੇਕਰ ਤੁਹਾਡੇ ਕੋਲ ਵੀ ਪੰਜਾਬੀ ਇੰਡਸਟਰੀ ਦਾ ਕੋਈ ਅਜਿਹਾ ਅਪਡੇਟ ਹੈ ਜੋ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ DM ਕਰ ਉਸਦੀ ਜਾਣਕਾਰੀ ਦੇ ਸਕਦੇ ਹੋ। ਸਭ ਤੋਂ ਪਹਿਲਾਂ ਜਾਣਕਾਰੀ ਦੇਣ ਵਾਲੇ ਦਾ ਨਾਮ ਇਸ ਵੀਡੀਓ ਵਿੱਚ ਸ਼ੇਅਰ ਕੀਤਾ ਜਾਵੇਗਾ। ਜੇਕਰ ਇਸ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਪੰਜਾਬੀ ਇੰਡਸਟਰੀ ਦੀਆਂ ਹਰ ਨਵੀਆਂ ਅਪਡੇਟਸ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਘੰਟੀ ਵਾਲੇ ਬਟਨ ਨੂੰ ਦਬਾਉਣਾ ਨਾ ਭੁੱਲਣਾ। ਤੁਹਾਡਾ ਦਿਨ ਸ਼ੁਭ ਰਹੇ। ਧੰਨਵਾਦ।